क्या नाम है आपका? रुपेश कुमार। कहाँ रहते हो? समराला। समराला में कौन सी जगह? वहीं लकर मंडी के पास। क्या काम क्या करते हो आप? दिहाड़ी करते हैं। क्या हुआ रात को? रात को हुआ जैसे कि इधर बात कर रहे थे फोन पे, वो दूसरे बंदे आया, बस बोलने लगा फोन क्यों करता है तू, ऐसे वैसे बहुत बात, वो क्या क्या बातें बात पर जो है बंदा वो फोन कर दिया। फोन करने के बाद उधर से दो बंदे आए, पूरा मारपीट करके फिर जो है उसको भी थोड़ा बहुत लगा, फिर चला गया। हम लोग जो कमरे में बैठे थे फिर उधर से 14 बंदे आए, एकाएक जो है सबको मारपीट करने। उनके पास कौन सा हथियार था? कहाँ किस हथियार से हमला किया उन लोगों ने? कृपाण से। आप कितने लोग थे? हम लोग तभी 5 लोग थे कमरे में और सब बाहर था। कितने बजे की घटना है? 10 बजे। और पहले कोई आपसे कोई रंजिश वगैरह थी उनके साथ जिन्होंने हमला किया? नहीं। पहले नहीं, भी कोई लड़ाई हुई? नहीं, पहले कभी नहीं। पहली बार हुआ? पहली बार। क्या लगता है उन्होंने हमला क्यों किया? उन्होंने कोई वजह से किया होगा हमको वो पता नहीं। मीडिया आपके चोट कहाँ कहाँ लगी? चोट ये हाथ में लगा है, ये टूट गया है। आपके कितने लोग घायल हुए? मेरा जो है 4 यहाँ पे है, 2 अलग है, 6 लोग। मतलब क्या नाम है आपका? पिंटू यादव। कहाँ रहते हो? समराला। समराला कहाँ रहते हो? पेट्रोल पंप के पास, लक्कर मंडी के पास। क्या काम करते हो? तैयारी करते हैं। उसे क्या झगड़ा कब हुआ? झगड़ा रात में हो गया 9:30 बजे। क्या बात हुई? ऐसे हम लोग खाना पीना खा रहे थे, वो सब आया बस मारपीट करना। कितने आदमी थे वो? 15 जने थे। क्या कारण क्या हुआ लड़ाई? ऐसे बेफालतू का ही और कोई बात नहीं। जानते उन लोगों को? बगल में रहता है, जो रहता है वो नाल का है, दूसरे बंदे को सद के मंगाया था दूसरे, ऐसे लड़ाई करने के लिए। पहले कोई झगड़ा हुआ? नहीं, कोई पहले झगड़ा नहीं हुआ, बिना कारण ऐसे ही कर लिया। किसने बुलाया? किसने था जो वहाँ पे रहता है? वही बुलाया था। क्या नाम है उसका? उसका नाम मेरे को पता नहीं है। कितने आदमी पकड़ हुए? यहाँ तो 6 आदमी, यहाँ पे 4 दाखिल है, 2 कौशल बाबू के यहाँ दाखिल है। 2 कौशल में? कहाँ कहाँ चोट लगी है आपके? मेरा बाँध है पूरा, रीढ़ में है, पूरा कमर में, दोनों हाथ में। क्या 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 था आपके पास? कृपाण था। कृपाण था? हाँ जी। क्या नाम है? मेरा नाम मिथिलेश कुमार है। क्या काम करते हो? टाइल्स का काम करते हैं। टाइल्स का काम तुम्हारे अंदर काम करते हैं ये लड़के सारे? हाँ, 1-2 मेरे अंदर काम करते हैं। वहाँ कितने देर से रह रहे हो आप? वहाँ पे कम से कम 6-7 साल हो गया है। 6-7 साल पहले कभी किसी से झगड़ा हुआ? नहीं नहीं, कभी नहीं। काम वाले से किसी से? नहीं जी, कभी नहीं। ये लड़के कौन थे जिसने आपको पीटा? ये मतलब पीटा इस बात पे, मतलब जो है कि हम उधर से मतलब फ़ोन पे बात करते हुए आ रहे थे, फ़ोन पे बात करते हुए आ रहे थे, उसके नज़दीक से जो गए ना, तो मतलब वो बोला मेरे को कि तुम मतलब जो है ऊंचे आवाज़ में क्यों बात कर रहे हो, गाली निकाल दे। उसका नशा किया हुआ था, नशा किया हुआ था। नशा करने के बाद जो है वो हम फिर चले गए, फिर मेरे को बुलाया तो फिर उसके बाद 1-2 थप्पड़ लगा दिया मेरे को। 1-2 थप्पड़ लगाने के बाद हम फिर भी चले गए, दोबारा फिर फ़ोन किया, मतलब जो है इस माइगर लड़के सब को 2 ठों को, फिर वो सब आ गया, फिर मेरे को मारने लग गया, फिर उसके बाद जो है हाथापाई हुआ, फिर उसके बाद वो लोग को भी चोट लगा है। आपके लोगों ने भी झगड़ा किया उनके साथ? हाँ जी, आपके लोग भी झगड़ा किया उसके बाद, जब तुम्हारे मारने के बाद? हाँ जी, हम लोग का हाथापाई हुआ, हम लोग उसको मारे नहीं। वैसे वो वैसे कितने लोग थे? वो पहले तो मान के चलिए 5 लोग थे, वो 5 लोग के बाद जो है उसके बाद जो दोबारा लड़ाई हुआ कृपाण से, अथी से, मतलब जो है फरसे से, उसके बाद जो है कम से कम 18-19 लड़के थे। कितने कितने साल के थे? सब हम लोग से भी काफ़ी उम्र के थे, लंबे लंबे। गल तो अं देखो, आह मुंडे ने सानू बुलाया, असी काम कराना सी घर का, असी लैन आए थे, तो ना धक्का मुक्की हो रही थी, असी पुछया भी की गलबात हुई है, उन्होंने गलबात सुनी नहीं, सानू मारिया धक्का, खासे जने थे, सानू की पता थी भी ये लड़न के मूड च ने, असी गए खाली हथ, उन्हें साढ़े मारियाँ सोनिया। हुण बाद असी 3 जने हस्पताल आ गए, तो उत्थे बाद जो कुछ होया सानू भी नहीं पता, तो पुलिस वाले सानू पुछ रहे हैं कि वह बंदे कौन ने, भी दसो धक्का हुण असी साढ़े नाल होया कि असी कीता,
जहाँ तो भी उन्होंने पता होना चाहिए भी वीडियो आडे को भी तुम देखो जे असी बुलाए होंगे तो अं कह कि हाँ बी असी बुलाए ने पर असी कोई यह जहाँ बंदा नहीं सद्या जी थोड़े वाली घटना हुई कि बजे हुई सी नौ तकरीबन नौ साढ़े नौ या दस बजे रात जी साडे क्वार्टर बने हुए ने अठ नौ ते साडा हैगा दूजा क्वार्टर जिहड़े भइयां दा नाल गलबात हुई है वह बहुत लास्ट से रेंदे ने दारू पीती सी उन्हां दी फुल तो मतलब उन्होंने पहला भी किन्नी बार कहा भी तुसी दारू पी के मावा भैन वाला घर ने भी गाला वाला ना कढ़िया करो हुण मेरे पापा नूं दरंग होया जी वह भी हार्ट पेशेंट ने उन्हां दा बीपी वधदा बीमार हो जांदे ने ते कल भी इन्होंने दारू पीती हुई सी साडे क्वार्टर बाहर आके गाला कढ़दे पए सी फोन ते लगे सी किसे नाल मावा भैन दीआं गाला कढ़दे पए इनू जाके बस मैं प्यार ना इन गल कही है जो ठेकेदार से बइया का भी वीरे भी गाला ना कड़ो मावा भैन वाला घर है एक नहीं है नाले तीन ने भी चंगे नहीं लगते है उन्हें फोन कट के मेरे से तत्ता हो गया कहता तेन समझ आता ए करके मैं कहा तू गाल कड़ने मेरे अपने क्वार्टर मूहे जाके कड़ ला ठीक है कहता तू जगह खरीदी हुई है तेरे प्यो की जगह वा ऐ अपनी भाषा च बोलता पाया उन्होंने एग्जाम्पल से भी जो तेरी फैमिली उरे होंगी तू सहलन का भी असं गाला कड़ दे बस जी इन चो चार ਜਿੰਨੇ ਵੀ ਬਈਏ ਰਹਿੰਦੇ ਸੀਗੇ ਨਾਲ ਸਾਰੇ ਇਕੱਠੇ ਹੋ ਗਏ ਅਤੇ ਮੇਰਾ ਸਵੇਰੇ ਮੈਂ ਅਖਬਾਰ ਪੜ੍ਹਦਾ ਬਾਅਦ 'ਚ ਮੇਰਾ ਇਲੈਕਟ੍ਰੋਨਿਕ ਦੀ ਦੁਕਾਨ 'ਤੇ ਕੰਮ ਕਰਦਾ ਅਤੇ ਆਹ ਮੁੰਡੇ ਦੇ ਘਰ ਚੱਲਦਾ ਸੀਗਾ ਕੰਮ ਇਹਨਾਂ ਨੇ ਮੈਨੂੰ ਲੈਣ ਆਉਣਾ ਸੀਗਾ ਕਿਉਂਕਿ ਮੈਂ ਦਿਨ 'ਚ ਬਿਜ਼ੀ ਸੀ ਰਾਤ ਨੂੰ ਮੈਨੂੰ ਲੈਣ ਆਏ ਸੀਗੇ ਕਿਉਂਕਿ ਅਰਜੈਂਟ ਕੰਮ ਸੀਗਾ ਕਿਉਂਕਿ ਪੇਂਟ ਦਾ ਕੰਮ ਹੋਣਾ ਬਸ ਇਹ ਲੈਣ ਆਏ ਨੇ ਇਹਨਾਂ ਨੇ ਦੇਖਿਆ ਵੀ ਮੈਨੂੰ ਘੇਰੀ ਖੜ੍ਹੇ ਨੇ ਗਾਲਾਂ ਵਾਲਾਂ ਕੱਢਦੇ ਪਏ ਨੇ ਮੇਰੀ ਮੰਮੀ ਨੂੰ ਵੀ ਧੱਕਾ ਮਾਰਿਆ ਜਦ ਮੇਰੀ ਮੰਮੀ ਛਡਾਉਣ ਆਏ ਸੀਗੇ ਉਹਨਾਂ ਨੂੰ ਗਾਲਾਂ ਕੱਢੀਆਂ ਨੇ ਅਤੇ ਮਤਲਬ ਇਹ ਇਹਨਾਂ ਨੇ ਦੇਖਿਆ ਵੀ ਮੈਨੂੰ ਗਾਲਾਂ ਕੱਢਦੇ ਪਏ ਘੇਰੀ ਖੜ੍ਹੇ ਨੇ ਇਹਨਾਂ ਨੇ ਜਾ ਕੇ ਹਲੇ ਗੱਲਬਾਤ ਐਂ ਕਰੀ ਹੈ ਵੀ ਵੀਰ ਕੀ ਹੋ ਗਿਆ ਵੀਰ ਤੁਸੀਂ ਐਂ ਕਰਨ ਲੱਗੇ ਹੋਏ ਉਹਨਾਂ ਨੇ ਕੋਈ ਗੱਲਬਾਤ ਨਹੀਂ ਸੁਣੀ ਇਹਨਾਂ ਨੂੰ ਵੀ ਗਾਲਾਂ ਕੱਢਣੀਆਂ ਸ਼ੁਰੂ ਕਰੀਆਂ ਇਹਨਾਂ ਨੂੰ ਪੈ ਗਏ ਹੱਥੋਂ ਪਈ ਫਿਰ ਤੁਹਾਨੂੰ ਪਤਾ ਹੀ ਜੀ ਹੁਣ ਅਸੀਂ ਤਾਂ ਖਾਲੀ ਹੱਥ ਸੀਗੇ ਸਾਡਾ ਲੜਨ ਦਾ ਕੋਈ ਇਰਾਦਾ ਨਹੀਂ ਸੀ ਉਹਨਾਂ ਦੀ ਦਾਰੂ ਇੰਨੀ ਪੀਤੀ ਸੀਗੀ ਉਹਨਾਂ ਨੂੰ ਕੋਈ ਹੋਸ਼ ਨਹੀਂ ਸੀ ਉਹਨਾਂ ਨੇ ਅੰਦਰੋਂ ਆਪਣੇ ਗਣਾਸੇ ਡੰਡੇ ਤਲਵਾਰਾਂ ਜੋ ਕੁਛ ਵੀ ਸੀਗਾ ਉਹਨਾਂ ਕੋਲ ਸੱਤ ਅੱਠ ਜਾਣੇ ਸੀਗੇ ਉਹਨਾਂ ਨੇ ਸਾਡੇ ਤਿੰਨਾਂ 'ਤੇ ਹਮਲਾ ਕਰਤਾ ਵਿੱਚੇ ਮੰਮੀ ਉਹਨੀ ਸਾਨੂੰ ਛਡਾਉਣ ਲੱਗੇ ਸੀ ਉਹਨਾਂ ਨੂੰ ਵੀ ਖਾਸੇ ਧੱਕੇ ਧੁੱਕੇ ਮਾਰੇ ਗਾਲਾਂ ਕੱਢਦੇ ਰਹੇ ਮਤਲਬ ਅਸੀਂ ਬਚਾ ਬਚੂ ਕੇ ਅਸੀਂ ਤਿੰਨੇ ਜਾਣੇ ਮੇਰੀਆਂ ਦੋਹੇ ਬਾਹਾਂ ਫੈਕਚਰ ਹੋਈਆਂ ਹੋਈਆਂ ਨੇ ਜੀ ਸਿਰ 'ਤੇ ਸੱਟ ਵੱਜੀ ਆ ਇਹ ਵਿਚਾਰੇ ਦੇ ਵੀ ਸਿਰ 'ਤੇ ਵੱਜੀ ਟਾਂਕੇ ਲੱਗੇ ਹੋਏ ਨੇ ਮਤਲਬ ਕਿ ਸਾਡੇ ਅਤੇ ਉਹ ਸਾਡੀ ਨਹੀਂ ਹੈਗੀ ਜੀ ਉਹ ਅਸੀਂ ਤਾਂ ਜਦ ਬਾਹਾਂ ਬੂਹਾਂ ਟੁੱਟ ਗਏ ਅਸੀਂ ਤਾਂ ਨਿਕਲ ਗਏ ਸੀਗੇ ਉੱਥੋਂ ਅਸੀਂ ਤਾਂ ਬੇਹੋਸ਼ ਹੋਣ ਵਾਲੇ ਸੀ ਸਾਡੇ ਇੰਨਾ ਖੂਨ ਚੱਲਦਾ ਸੀਗਾ ਸਾਨੂੰ ਤਾਂ ਹੋਸਪਿਟਲ ਵੀ ਕੋਈ ਮੁੰਡਾ ਹੀ ਛੱਡ ਕੇ ਗਿਆ ਵਾ ਬਸ ਇੰਨੀ ਗੱਲ ਹੈ ਜੀ ਬਾਅਦ 'ਚ ਪਤਾ ਨਹੀਂ ਕੌਣ ਗਿਆ ਕੌਣ ਨਹੀਂ ਹੁਣ ਅੱਗੇ ਦਾ ਸਟੋਰੀ ਸਾਨੂੰ ਕੁਛ ਨਹੀਂ ਪਤਾ ਅਸੀਂ ਤਾਂ ਹੋਸਪਿਟਲ ਆ ਕੇ ਬੈਠ ਗਏ ਸੀਗੇ ਆਪਣਾ ਮਤਲਬ ਪਹਿਲਾਂ ਉਹਨਾਂ ਨੇ ਸਾਡੇ ਬਹੁਤ ਮਾਰੀਆਂ ਤੁਹਾਡੇ ਸਾਹਮਣੇ ਨਹੀਂ ਜੀ ਸਾਡੇ ਹਾਲ ਮਤਲਬ ਦਾਰੂ ਪੀ ਕੇ ਬਈ ਉਰੇ ਪੰਜਾਬੀਆਂ ਦੇ ਉੱਤੇ ਚੋੜਬਾਜ਼ੀ ਕਰ ਦਿੱਤੀ ਗੱਲ ਇਹ ਹੈ ਜੀ ਸਾਰੀ ਬਸ ਆਹ ਮਸਲਾ ਸੀਗਾ ਹਾਂਜੀ ਕੀ ਨਾਮ ਹੈ ਜੀ ਤੁਹਾਡਾ ਮੇਰਾ ਨਾਮ ਰਮਨਦੀਪ ਆ ਰਾਤ ਜਿਹੜੀ ਘਟਨਾ ਹੋਈ ਹੈ ਉਹ ਕਿੱਥੇ ਘਟਨਾ ਹੋਈ ਹੈ ਉਹ ਵੀਰ ਜੀ ਮੇਰੇ ਮਕਾਨ ਦੇ ਬੈਕ ਸਾਈਡ ਮੇਰੇ ਕਮਰੇ ਸੀ ਉੱਥੇ ਬੰਦੇ ਰਹਿ ਰਹੇ ਸੀ ਅਤੇ ਅਚਾਨਕ 15 ਤੋਂ 20 ਬੰਦੇ ਆਏ ਕਿਰਪਾਨਾਂ ਨਾਲ ਉਹਨਾਂ ਨੇ ਮਤਲਬ ਬਾਰ ਕੀਤੇ ਨੇ ਗੇਟ ਪਾੜ 'ਤੇ ਅਤੇ ਕਾਫੀ ਤੋੜ ਭੰਨ ਕੀਤੀ ਅਤੇ ਉਹਦੇ ਨਾਲ ਮੈਨੂੰ ਫੋਨ ਆਇਆ ਉਹਨਾਂ ਦਾ ਕਹਿੰਦੇ ਵੀ ਤੁਸੀਂ ਆ ਜਾਓ ਮੈਂ ਕਿਹਾ ਵੀਰੇ ਵੀ ਮੈਂ ਥਾਣੇ 'ਚ ਫੋਨ ਕੀਤਾ 100 ਨੰਬਰ 'ਤੇ ਅਤੇ ਉਹ ਕਹਿੰਦੇ ਅਸੀਂ ਭੇਜ ਰਹੇ ਹਾਂ ਫਿਰ ਐਂਬੂਲੈਂਸ ਨੂੰ ਫੋਨ ਕੀਤਾ ਉਹ ਕਹਿੰਦੇ ਐਂਬੂਲੈਂਸ ਵਾਲਾ ਕਹਿੰਦਾ ਵੀ ਮੇਰੀ ਐਂਬੂਲੈਂਸ ਵੀ ਉੱਥੇ ਭੰਨ ਨਾ ਦੇਣ ਬੰਦੇ ਜੇ ਹੋਏ ਉੱਥੇ ਖੜ੍ਹੇ ਵੀ ਮੈਂ ਕਿਹਾ ਮੈਨੂੰ ਘਰਦੇ ਕਹਿੰਦੇ ਵੀ ਤੁਸੀਂ ਇਕੱਲੇ ਹੋ ਵੀ ਤੁਸੀਂ ਨਾ ਜਾਇਓ ਵੀ ਤੁਹਾਡੇ ਨਾਲ ਵੀ ਕੁਛ ਕਰ ਸਕਦੇ ਨੇ ਵਾਰਦਾਤ ਵੀ ਇੰਨੇ ਬੰਦੇ ਨੇ ਹਥਿਆਰਾਂ ਸਮੇਤ ਫਿਰ ਪੁਲਿਸ ਵਾਲੇ ਆਏ ਉੱਥੇ ਮੈਂ ਪੁਲਿਸ ਦੇ ਨਾਲ ਗਿਆ ਅੰਦਰ ਜਾ ਕੇ ਮੈਂ ਗੱਡੀ 'ਚ ਜਿਹੜੇ ਬੰਦੇ ਜ਼ਖਮੀ ਸੀ ਬਿਠਾ ਕੇ ਹੋਸਪਿਟਲ ਐਡਮਿਟ ਕਰਵਾਏ ਜੀ ਰਾਤ ਇਹ ਜਿਹੜੇ ਬੰਦੇ ਰਹਿ ਰਹੇ ਕਿੰਨੇ ਟਾਈਮ ਤੋਂ ਰਹਿ ਰਹੇ ਔਰ ਕਿੰਨੇ ਬੰਦੇ ਰਹਿ ਰਹੇ ਜੀ ਇਹ ਉੱਥੇ ਮਤਲਬ ਕਮਰੇ 'ਚ ਜਿਹੜੇ ਜਿੱਥੇ ਵਾਰਦਾਤ ਹੋਈ ਆ ਇੱਥੇ ਤਾਂ 5 ਜਾਣੇ ਸੀ ਜਿਹੜੇ 5-6 ਜਾਣੇ ਸੀ ਇਹਨਾਂ ਦਾ ਆਪਸ ਵਿੱਚ ਪਤਾ ਨਹੀਂ ਕੀ ਗੱਲ ਹੋਈ ਹੈ ਕੀ ਨਹੀਂ ਇਹਨਾਂ ਨਾਲ ਜ਼ਿਆਦਾ ਕੁੱਟਮਾਰ ਹੋਈ ਸਾਰੇ ਪ੍ਰਵਾਸੀ ਨੇ ਸਾਰੇ ਪ੍ਰਵਾਸੀ ਇਹ ਰਹਿ ਰਹੇ ਨੇ ਆਪਣੇ ਕੋਲ 5-6 ਸਾਲਾਂ ਤੋਂ ਰਹਿ ਰਹੇ ਨੇ ਤੇ ਤੁਹਾਡੇ ਕੁਆਟਰ ਨੇ ਸਾਰੇ ਜੀ ਹਾਂਜੀ ਮੇਰੇ ਨੇ ਅੱਛਾ ਪਹਿਲਾਂ ਵੀ ਕੋਈ ਘਟਨਾ ਹੋਈ ਹੈ ਜੀ ਇਦਾਂ ਦੀ ਪਹਿਲਾਂ ਕਦੇ ਵੀ ਨਹੀਂ ਹੋਈ ਸੀ ਇਦਾਂ ਦੀ ਕੋਈ ਗੱਲ ਹੁਣ ਤਾਂ ਇਦਾਂ ਜੀ ਜਿਵੇਂ ਸੇਫਟੀ ਤਾਂ ਰਹੀ ਹੋ ਨਹੀਂ ਹੈਗੀ ਜਿਵੇਂ ਇਦਾਂ ਹੁਣ ਕੁਆਟਰਾਂ 'ਚ ਵੜ ਕੇ ਜਿਵੇਂ ਕਹਿੰਦੇ ਹੁੰਦੇ ਤੋੜ ਭੰਨ ਕਰਦੇ ਨੇ ਇੱਦਾਂ ਤਾਂ ਜਿਵੇਂ ਹੁਣ ਕੰਮ ਘਰ ਦੇ ਵਿੱਚ ਵੜ ਕੇ ਕਰ ਸਕਦੇ ਨੇ
ਇਹਨਾਂ 'ਤੇ ਪ੍ਰਸ਼ਾਸਨ ਨੂੰ ਆਪਾਂ ਇਹੀ ਕਹਿੰਦੇ ਹਾਂ ਵੀ ਇਹਨਾਂ 'ਤੇ ਕਾਰਵਾਈ ਕੀਤੀ ਜਾਵੇ। ਜਿਨ੍ਹਾਂ ਨੇ ਹਮਲਾ ਕੀਤਾ ਉਹਨਾਂ ਦੀ ਕੋਈ ਪਛਾਣ ਹੋਈ ਕੌਣ ਨੇ ਬੰਦੇ? ਨਹੀਂ ਮੈਨੂੰ ਨਹੀਂ ਪਤਾ ਜੀ, ਇਹ ਮਤਲਬ ਰਾਤ ਦਾ ਟਾਈਮ ਸੀ, ਆਪਾਂ ਨੂੰ ਤਾਂ ਇਹ ਪਤਾ ਲੱਗਿਆ ਵੀ ਕੋਈ ਲੜਾਈ ਹੋ ਗਈ। ਕਿੰਨੇ ਕੁ ਵਜੇ ਦੀ ਘਟਨਾ ਜੀ? ਇਹ 10:05 ਦੇ ਲਗਭਗ। ਤੁਹਾਨੂੰ ਕਦੋਂ ਪਤਾ ਲੱਗਿਆ? ਮੈਨੂੰ ਰੌਲਾ ਪੈਂਦਾ ਸੀ ਪਿੱਛੇ 10:05 ਦੇ ਲਗਭਗ, ਜਦੇ ਪਤਾ ਲੱਗ ਗਿਆ ਬੰਦੇ ਤਾਂ ਚਲੇ ਗਏ ਸੀ, ਅਤੇ ਉਸ ਤੋਂ ਬਾਅਦ ਮੈਂ ਜਦੇ ਕਾਲ ਕੀਤੀ ਪੁਲਿਸ ਨੂੰ, ਮੈਨੂੰ ਉਹਨਾਂ ਦੇ ਫੋਨ ਆਉਣ ਲੱਗ ਗਏ, ਕਹਿੰਦੇ ਸਾਡੇ ਵੀ ਮਤਲਬ ਕਾਫੀ ਟੱਕ ਵਗੈਰਾ ਲੱਗੇ ਹੋਏ ਨੇ, ਬਾਹਾਂ ਵੱਡੀਆਂ ਹੋਈਆਂ ਨੇ, ਵੀਰ ਜੀ ਤੁਸੀਂ ਆ ਜਾਓ ਨਹੀਂ ਬੰਦੇ ਮਰ ਜਾਣਗੇ। ਮੈਂ ਕਿਹਾ ਵੀ ਮੈਂ ਇੱਦਾਂ ਜਾਜਮਾ ਵੀ ਕਰਦੇ, ਕਹਿੰਦੇ ਵੀ ਕੁਛ ਖੜਾ ਹੋਵੇ ਕੋਈ, ਕੀ ਪਤਾ ਵੀ ਥੁੰਦੇ 'ਤੇ ਵਾਰ ਕਰ ਦੇਣ, ਅਤੇ ਫਿਰ ਤਾਂ ਕਰਕੇ ਫਿਰ ਬਸ ਉਹ ਪੁਲਿਸ ਵਾਲੇ ਆਏ ਨੇ, ਫਿਰ ਤਾਂ ਕਰਕੇ ਉਹਨਾਂ ਨੂੰ ਮੈਂ ਨਾਲ ਫਿਰ ਮੈਂ ਗਿਆ। ਹਾਂਜੀ ਮੈਂ ਕਰਵਾਇਆ ਜੀ ਕਾਰ 'ਤੇ, ਮੈਨੂੰ ਉਹਨਾਂ ਨੇ ਥਾਣੇਦਾਰ ਸਾਹਿਬ ਨੇ ਇਹੀ ਕਿਹਾ, ਕਹਿੰਦੇ ਤੁਸੀਂ ਇਹਨਾਂ ਨੂੰ ਐਡਮਿਟ ਕਰਵਾਓ, ਅਤੇ ਤੁਹਾਡੇ ਨਾਲ ਮੈਂ ਫਿਰ ਵੀ ਕੋਈ ਗੱਲ ਨਹੀਂ, ਤੁਸੀਂ ਅਸੀਂ ਕਾਰਵਾਈ ਕਰਦੇ ਹਾਂ, ਤੁਸੀਂ ਐਡਮਿਟ ਕਰਵਾਓ ਉਹਨਾਂ ਨੂੰ ਵੀ ਜ਼ਖਮੀ ਹਾਲਤ 'ਚ। ਜਿਹੜਾ ਝਗੜਾ ਹੋਇਆ ਮੇਰੇ ਕੋਲ 3 ਇੱਕ ਪਾਰਟੀ ਦੇ ਆਏ ਸੀਗੇ, ਦੂਸਰੀ ਪਾਰਟੀ ਦੇ 4 ਬੰਦੇ ਆਏ ਸੀਗੇ। ਇੰਜਰਡ ਕਿੰਨੇ ਕਿੰਨੇ ਸਨ? ਸਰ ਇੰਜਰਡ ਤਾਂ ਸਾਰੇ ਹੀ ਆ। ਕੀ ਲੱਗਦਾ ਕਿੰਨੇ ਸੀਰੀਅਸ ਨੇ? ਸਰ ਇੱਕ ਪਾਰਟੀ ਦੇ ਤਾਂ 4 ਬੰਦੇ ਜ਼ਿਆਦਾ ਇੰਜਰਡ ਹੈ। ਨਾ ਕਿੰਨੇ ਕਿੰਨੇ ਸਕੂਲੇ ਦੇ ਸਿੱਕਲ ਗਏ? 2 ਬੰਦਿਆਂ ਦੇ ਤਾਂ ਫ੍ਰੈਕਚਰ ਹੈਗੇ ਆ, ਤੇ ਔਰ ਜਦੋਂ ਸਟਿਚ ਲਾ ਰਹੇ ਸੀ ਦੇਖਿਆ ਤਾਂ ਮਾਸ ਵੀ ਕਾਫੀ ਨਿਕਲਿਆ ਹੋਇਆ ਸੀ। ਇਸ ਤਰ੍ਹਾਂ ਤੇਜ਼ ਤਾਰ ਹਥਿਆਰ ਦਾ ਦਿੱਤਾ ਗਿਆ? ਹਾਂਜੀ ਤੇਜ਼ ਤਾਰ ਹੋ ਸਕਦਾ। ਕੀ ਲੱਗਦਾ ਹੁਣ ਇਹਨਾਂ ਦਾ ਕੰਮ ਸਿੱਟਾਂ ਵਗੈਰਾ ਲੱਗਿਆ? ਸੀਰੀਅਸ ਹੈਗੇ ਵੈਸੇ 2 ਹਾਲੇ, ਆਪਾਂ ਉਹਨੂੰ ਅਬਜ਼ਰਵ ਮਤਲਬ ਉਹਨਾਂ ਨੇ ਟੈਸਟ ਵਾਸਤੇ ਵੇਟ ਕਰ ਰਿਹਾ, ਜਿਹੜੀ ਰਿਪੋਰਟ ਆਏਗੀ ਆਪਾਂ ਫਿਰ ਉਸ ਤੋਂ ਬਾਅਦ ਅੱਗੇ ਕਾਰਵਾਈ ਕਰਾਂਗੇ। ਦੋਨੇ ਧਰਮ ਦਾ ਦਾਖਲ ਨੇ ਤੇ ਦੂਜੀ ਧਰ ਦੇ ਕਿੰਨੇ ਸ਼ੱਕਾਂ ਨੇ? ਦੂਜੀ ਇਹਨਾਂ ਦੇ ਸਿਰ 'ਤੇ ਸੱਟਾਂ ਹੈਗੀਆਂ, ਉਹਨਾਂ ਦੇ ਵੀ ਐਕਸਰੇ ਡਿਵਾਈਸ ਕੀਤੇ, ਅਗਰ ਜ਼ਿਆਦਾ ਇਸ਼ੂ ਆਇਆ ਤਾਂ ਆਪਾਂ ਸਿਟੀ ਸਕੈਨ ਕਰਾਵਾਂਗੇ। ਪਹਿਲੇ ਇੱਕ ਮਾਮਲਾ ਆਇਆ ਲੜਾਈ ਦਾ, 2-3 ਲੜਾਈ ਹੋਈ ਹੈ, ਚਲੋ ਹਸਪਤਾਲ ਵਿੱਚ ਜ਼ਖਮੀ ਦਾਖਲ, ਕੀ ਕਹਿਣਾ ਚਾਹੁੰਦੇ? ਹਾਂਜੀ ਇਹਨਾਂ ਦੇ MLR-ਆਂ ਤਾਂ ਮਸੂਲ ਹੋ ਗਈਆਂ, ਅਤੇ ਹੁਣ ਜਾ ਕੇ ਉਹਨਾਂ ਦੇ ਬਿਆਨ ਲਵਾਂਗੇ, ਪੜਤਾਲ ਕਰਨ ਤੋਂ ਬਾਅਦ ਜੈਸੀ ਸੂਰਤ ਹੋਊਗੀ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ। ਲੜਾਈ ਬਾਰੇ ਪਤਾ ਲੱਗ ਗਿਆ ਵੀ ਜਿਹੜੀਆਂ MLR-ਆਂ ਦੋਨਾਂ ਧਿਰਾਂ ਦੀਆਂ ਮਿਲ ਗਈਆਂ ਆਪਾਂ ਨੂੰ, ਅਤੇ ਹੁਣ ਬਿਆਨ ਹਾਸਲ ਕਰਕੇ ਅਗਲੀ ਕਾਰਵਾਈ ਜਿਹੜੀ ਅਮਲ 'ਚ ਲਿਆਂਦੀ ਜਾਊਗੀ। ਕਿੰਨੇ ਕੁ ਬੰਦੇ ਦੀ ਬੰਦੇ? ਇੱਕ ਪਾਸੇ 13-14 ਨੇ ਜੀ, ਇੱਕ ਪਾਸੇ 3-4, ਅਗਲੀ ਘੜੀ ਪਤਾ। ਕੁਛ ਪਤਾ ਲੱਗਿਆ ਕਾਰਨ ਕੀ ਹੈ ਲੜਾਈ ਦਾ? ਲੜਾਈ ਦਾ ਤਾਂ ਹੁਣ ਇਹ ਤਾਂ ਹੁਣ ਪੜਤਾਲ ਚੱਲ ਰਹੀ ਹੈ, ਪੜਤਾਲ ਤੋਂ ਬਾਅਦ ਹੀ ਹੈ ਜੀ। ਸੱਟਾਂ ਇਹਨਾਂ ਨੇ ਜੀ ਇੱਕ ਦੂਜੇ ਨਾਲ, ਤਲਵਾਰਾਂ ਡੰਡੇ ਇਹਨਾਂ ਨਾਲ ਮਾਰੀਆਂ ਸੱਟਾਂ। ਸਮਰਾਲਾ ਤੋਂ ਪੱਤਰਕਾਰ ਭੂਸ਼ਣ ਬੰਸਲ ਦੀ ਖਾਸ ਰਿਪੋਰਟ।